प्राइम एशिया टीवी दे प्राइम हिस्ट्री प्रोग्राम दे विच तुहाडे सभना दा निघा स्वागत है। पिछले प्रोग्राम दे विच असी गल कर रहे सी कि किवें नामधारी लहर जिहड़ी है जी वह संगठित हुंदी है और किवें किस तरीके दे नाल हिंदुस्तान की आज़ादी की लड़ाई दे विच अपना योगदान पाउंदे ने, अंग्रेज़ां की बनाई हुई हर चीज़ का बाइकट करते हैं। और राम सिंह जी हुणां ने दस्सिया सी सानूं कि किवें अंग्रेज़ 1857 दे गदर तो बाद हरेक उस मूवमेंट दे उपर नज़र रख रहे सी जिहड़ी उहनां दे खिलाफ जिहड़ी उहनां दे विरुद्ध चल रही सी। सो उहनां ने भैणी जिहनूं भैणी साहब दा नाम ही हुण दित्ता गया है उत्थे उहनां ने अपनी पुलिस चौंकी भी बना ली सी। और जिस तरीके दे नाल राम सिंह जी हुणां ने दस्सिया कि सतगुरू राम सिंह हुणी जिहड़े नामधारी संपर्दा दे जिहड़े गुरु ने उहनां ने शांति दे नाल बाइकट करन नूं कहा ते होर जिहड़े गा उहनां दे जिहड़े मैंबर सी जां नुमाइंदे सी उहनां ने उहनां नूं सवाल कीता कि भी की शांति दे नाल असीं रोस करके आज़ादी लै लांगे। सो पिछले प्रोग्राम दे विच गल इत्थे तक जिहड़ी सी खत्म होई सी ते अगली गल जिहड़ी आ उह अज्ज असीं राम सिंह जी हुणां को जाणदे आ ते राम सिंह जी हुणी साडे नाल स्टूडियो दे विच हाज़र ने। तुहाडा बहुत बहुत स्वागत है जी स्टूडियो दे विच। हांजी, अगला पड़ाव जिहड़ा बड़ा विशेष पड़ाव है जिथों बहुत वड्डा नवा मोड़ लैंदी है नामधारी लहर जी, वो है कि 14 जून 1871 नूं खोटे पिंड ज़िला फिरोज़पुर च नामधारियों का इकट्ठ हुंदा जी। काफ़ी वड्डा इकट्ठ है, ठीक है, उहदे च बाबा राम सिंह भी हाज़र ने और इकट्ठ च उस दे विच अंग्रेज़ां दे विरोध दीआं गल्लां ते होणी होणियां सी। एक ग्रुप ऐसा मतलब अपने आप नूं इह कहिंदे ने उह कि इह सिर्फ बाइकाट करन नाल इह विरोध खेड़ा होया, विरोध कोई सीधे तौर ते कोई उहनां दे कानूनां दा सीधा विरोध कीता जाए, मतलब खड़का दित्ता जावे इहनां नूं, इह कहिण दा भाव ते मतलब सीधा विरोध करन लई उहनां ने जिहड़ा रस्ता चुणिया जी, उस रस्ते दे बेशक पिछले थोड़े जे उहदे भी अपनी इतिहासक महत्ता है उस रस्ते दी भी जी जी, वह रस्ता चुनिया उन्हां ने कि जिथे जिथे गऊ हत्या दे बुचड़खाने ने, ठीक है, उन्हां सारिया नूं बंद किया जाए, गऊआं नूं छुड़वाया जाए और बुचड़ां नूं मार दिता जाए। सो ये अंग्रेज़ सिर्फ अपने निजी तौर पर बनाए से उन्होंने अपने वास्ते नहीं, हाँ जी, इस दा पिछोकड़ बड़ा अजीब है, इस दा पिछोकड़ जी कि 1849 च पंजाब नूं अधीन करन तो बाद या 1858 तक दा जिहड़ा रणजीत सिंह या उस दे अगे जानशीना दा राजकाज सी जी, उहदे च पंजाब दे विच गऊ हत्या दी मंजूरी नहीं सी, मनाही सी, ठीक है, मनाही सी पंजाब दे विच, पंजाब च ठीक है, गऊ हत्या नहीं सी करन दिंदा रणजीत सिंह, ठीक है, कोई भी नहीं कर उहदे लई उह शायद उहदी दूर दृष्टि इह सी कि पंजाब दी जनता दे विच पंजाब दे समुच्चे पंजाब दे समाज दे विच जे इक सुरता कायम रखनी है तां अजिहियां गल्लां ना कीतियां जाण जिहड़ियां किसे दूजी धिर नूं बुरियां लगदियां होण, ठीक है, क्योंकि पंजाब दे विच सिख भी सी, हिंदू भी सी, मुसलमान भी सी, बिल्कुल ठीक, सो मुसलमानां लई गऊ हत्या या उहनां लई इक आम गल सी, हिंदुआं ते सिखां लई इह प्रवानित नहीं सी गल, ठीक है, हिंदुआं च विशेष तौर ते, सिखां च ओना नहीं जिन्ना हिंदुआं च इस गल दा, पर कुछ हद तक सीगा फिर भी, हाँ, ते ए परंपरा रणजीत सिंह ने भी कायम रखी, ठीक है, अंग्रेज़ां ने 1849 च कब्जा करन तो बाद पंजाब च हरिमंदर साहब दे बाहर कॉपर दियां तांबे दी प्लेट लिख के लगाई कि कौ स्लाटर इज ए क्राइम एंड पुनिशेबल, ओके, उन्हां ने उस गल नूं रणजीत सिंह दी गल नूं अगे तोरदिया होया, ठीक है, इस सहमत हो के उस गल नाल अंग्रेज़ां ने ओके कि भी ये गऊ हत्या नहीं करनी पंजाब दे विच, ठीक है, ये किते भी नहीं करनी पंजाब जिहड़ा उहनां दे अंडर से अधीन सी, ठीक है, ये नहीं होएगी। अच्छा, ये पंजाब दी जनता नूं मतलब इको सोच या इको पासे उहनां दे विच आपसी भाईचारा बनिया रहे उहदे लई सी भी बहुत अच्छी है गल, ठीक है, पर गल बड़ी अजीब वापरी कि जदों उहनां नूं लग्या कि असी तां स्थापित हो गए हैं इत्थे, बिल्कुल पंजाब च कुछ सालों तो बाद उन्होंने वो प्लेटा भी हटा दी ते कौ स्लाटर अलाउड करता उन्होंने, ठीक,
ਉਹਨਾਂ ਦੇ ਅਲਾਊਡ ਕਰਨ ਨਾਲ ਥਾਂ ਥਾਂ 'ਤੇ ਬੁੱਚੜਖਾਨੇ ਖੁੱਲ੍ਹੇ, ਲੁਧਿਆਣਾ ਵੀ ਖੁੱਲ੍ਹੇ, ਰਾਏਕੋਟ ਖੁੱਲ੍ਹੇ, ਮਲੇਰਕੋਟਲਾ ਖੁੱਲ੍ਹੇ, ਅੰਮ੍ਰਿਤਸਰ ਵੀ ਖੁੱਲ੍ਹੇ, ਉਸ ਦੇ ਹਰਿਮੰਦਰ ਸਾਹਿਬ ਦੇ ਨਾਲ ਹੀ ਖੁੱਲ੍ਹੇ, ਦੱਸਿਆ ਇਹ ਜਾਂਦਾ ਕਿ ਉਸ ਦੇ ਨਾਲ ਹੀ ਖੁੱਲ੍ਹੇ। ਅਤੇ ਉਹਨਾਂ ਸਾਰੇ ਕਸਾਈਆਂ ਦੇ ਉੱਪਰ ਜਿਹੜੀ ਮਾਲਕੀ ਸੀ ਮੁਸਲਮਾਨ ਭਾਈਚਾਰੇ ਦੀ ਸੀ? ਹਾਂ, ਕੁਦਰਤੀ ਗੱਲ ਹੈ, ਕੁਦਰਤੀ ਗੱਲ ਸੀ। ਹਾਂ, ਕਸਾਈ ਤਾਂ ਮਤਲਬ ਉਹਦਾ ਤਾਂ ਵਪਾਰ ਹੈ ਨਾ, ਉਹ ਜਿਹੜਾ ਵੀ ਉਸ ਵੇਲੇ ਮੁਸਲਮਾਨ ਭਾਈਚਾਰਾ ਵੀ ਹੋ ਸਕਦਾ ਜਾਂ ਈਸਾਈ ਵੀ ਹੋ ਸਕਦੇ ਨੇ, ਕੋਈ ਵੀ ਹੋ ਸਕਦਾ, ਬਿਲਕੁਲ ਠੀਕ। ਉਹ ਤਾਂ ਵਪਾਰੀ ਬੰਦਾ, ਉਹਨੇ ਤਾਂ ਆਪਣਾ ਵੇਚਣਾ ਹੈ, ਬਿਲਕੁਲ ਠੀਕ ਹੈ ਨਹੀਂ ਉਹ। ਅੱਛਾ, ਜਦੋਂ ਇਹ ਸ਼ੁਰੂ ਹੋ ਗਿਆ ਤਾਂ ਖੋਟੇ ਪਿੰਡ 'ਚ ਜਦੋਂ ਉਹ ਇਕੱਠ ਹੋ ਰਿਹਾ ਹੈ 14 ਜੂਨ ਨੂੰ, ਤਾਂ ਉਸ ਵੇਲੇ ਕਹਿੰਦੇ ਨੇ ਵੀ ਜਿਹੜੀ ਗਊ ਹੱਤਿਆ ਪਹਿਲਾਂ ਸਾਡੇ ਰਾਜ ਵੇਲੇ, ਸਿੱਖ ਰਾਜ ਵੇਲੇ ਮਨਾਹੀ ਸੀ ਜਿਸ ਦੀ, ਉਹ ਅੰਗਰੇਜ਼ਾਂ ਨੇ ਚਾਲੂ ਮੁੜ ਕੇ ਚਾਲੂ ਕਰਤੀ ਹੈ, ਉਸ ਨੂੰ ਖਤਮ ਕੀਤਾ ਜਾਵੇ। ਅਤੇ ਇੱਕ ਗਰੁੱਪ ਇਹ ਕਹਿ ਕੇ ਕਿ ਅਸੀਂ ਬੁੱਚੜਾਂ ਦਾ ਖਾਤਮਾ ਕਰਕੇ ਗਊਆਂ ਨੂੰ ਆਜ਼ਾਦ ਕਰਾਵਾਂਗੇ ਬੁੱਚੜਖਾਨਿਆਂ ਤੋਂ, ਠੀਕ। ਇਹ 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 ਇੱਕ ਗਰੁੱਪ ਬਣ ਜਾਂਦਾ, ਠੀਕ ਹੈ। ਔਰ ਉੱਥੇ ਦੂਜਾ ਗਰੁੱਪ ਜਿਹੜਾ ਜਿਹੜਾ ਵਾਇਲੈਂਟ ਨਹੀਂ ਹੈ, ਉਹ ਦੋ ਗਰੁੱਪ ਆਪਸ ਦੇ ਵਿੱਚ ਵਿਰੋਧੀ ਗਰੁੱਪ ਉੱਥੇ ਬਣ ਗਏ ਨੇ, ਔਰ ਬਾਬਾ ਰਾਮ ਸਿੰਘ ਉਹਨਾਂ ਦੇ ਵਿੱਚ ਦੋਨਾਂ ਦੇ ਵਿੱਚ ਆਪਣੀ ਗੱਲ ਮਨਵਾਉਣੀ ਚਾਹੁੰਦੇ ਨੇ ਕਿ ਨਹੀਂ, ਇਹ ਵਾਇਲੈਂਸ ਠੀਕ ਨਹੀਂ ਹੈ, ਉਹ ਕਦੇ ਵੀ ਵਾਇਲੈਂਸ ਦੇ ਹੱਕ 'ਚ ਨਹੀਂ ਗਏ ਜੀ। ਇਹ ਇਹ ਗੱਲ, ਪਰ ਉਹਨਾਂ ਦੀ ਗੱਲ ਉਹ ਨਹੀਂ ਸੁਣਦੇ, ਠੀਕ ਹੈ। ਉਹਨਾਂ ਦੀ ਗੱਲ ਨਾ ਸੁਣਨ ਕਰਕੇ ਉਹ ਇੱਕ ਗਰੁੱਪ ਸਿੱਧਾ ਅੰਮ੍ਰਿਤਸਰ ਚਲਾ ਜਾਂਦਾ, ਔਰ ਅੰਮ੍ਰਿਤਸਰ ਜਾ ਕੇ 14 ਔਰ 15 ਜੂਨ ਦੀ ਰਾਤ ਨੂੰ ਬੁੱਚੜਾਂ ਦਾ ਉਹ ਕਤਲ ਕਰਦੇ ਨੇ, ਠੀਕ ਹੈ। ਗਊਆਂ ਨੂੰ ਉੱਥੋਂ ਫਰੀ ਕਰ ਦਿੰਦੇ ਨੇ, ਔਰ ਕੁਦਰਤੀ ਹੈ ਗੱਲ ਕਿ ਇਹ ਅੰਗਰੇਜ਼ਾਂ ਦੇ ਕਾਨੂੰਨ ਨੂੰ, ਅੰਗਰੇਜ਼ਾਂ ਦੇ ਸਥਾਪਿਤ ਕੀਤੀਆਂ ਸੰਸਥਾਵਾਂ ਨੂੰ ਜਾਂ ਅੰਗਰੇਜ਼ਾਂ ਦਾ ਜੋ ਲਾਅ ਐਂਡ ਆਰਡਰ ਦਾ ਸੀ, ਉਹ ਉਸ ਦੀ ਇੱਕ ਬਹੁਤ ਵੱਡਾ ਚੈਲੰਜ ਸੀ ਉਸ ਨੂੰ, ਬਿਲਕੁਲ ਠੀਕ। ਨਤੀਜੇ ਵਜੋਂ ਸਰ, ਨਤੀਜਾ ਇਹਦਾ ਕੀ ਨਿਕਲਿਆ ਇਹ ਵੀ ਤੁਹਾਡੇ ਕੋਲ ਜਾਣਦੇ, ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਜਾਣਾ, ਕਿਉਂਕਿ ਸਮਾਂ ਇੱਕ ਵਕਫੇ ਦਾ ਹੋ ਗਿਆ ਹੈ ਜੀ, ਅਤੇ ਵਕਫਾ ਲੈ ਲਈਏ। ਤੁਸੀਂ ਹੁਣੇ ਸੁਣਿਆ ਕਿ ਕਿਵੇਂ ਉਸ ਟਾਈਮ ਕਿਹੜੀਆਂ ਕਿਹੜੀਆਂ ਜਿਹੜੀਆਂ ਸੀਗੀਆਂ ਜੀ ਘਟਨਾਵਾਂ ਵਾਪਰੀਆਂ ਉਸ ਦੌਰ ਦੇ ਵਿੱਚ ਪੰਜਾਬ ਦੇ ਵਿੱਚ, ਅਤੇ ਆਹ ਜਿਹੜੀ ਘਟਨਾ ਬੜੀ ਅਹਿਮ ਹੈ, ਬੜੀ ਗੰਭੀਰ ਵੀ ਸੀ, ਅਤੇ ਇਸ ਤੋਂ ਬਾਅਦ ਉਹਦੇ ਕੀ ਅੰਜਾਮ, ਕੀ ਸਿੱਟੇ ਨਿਕਲਦੇ ਨੇ, ਜਾਣਦੇ ਇਸ ਬ੍ਰੇਕ ਤੋਂ ਬਾਅਦ। ਵਕਫੇ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪ੍ਰੋਗਰਾਮ ਪ੍ਰਾਈਮ ਹਿਸਟਰੀ ਵਿੱਚ। ਔਰ ਇਸ ਵਕਫੇ ਤੋਂ ਪਹਿਲਾਂ ਸਾਨੂੰ ਰਾਮ ਸਿੰਘ ਜੀ ਦੱਸ ਰਹੇ ਸੀ ਕਿ ਕਿਵੇਂ ਪੰਜਾਬ ਦੇ ਵਿੱਚ ਅੰਗਰੇਜ਼ਾਂ ਵੱਲੋਂ ਜਿਹੜੇ ਬੁੱਚੜਖਾਨੇ ਖੋਲ੍ਹੇ ਗਏ, ਔਰ ਜਿਹੜੀ ਗਾਂ ਦੀ ਹੱਤਿਆ ਕੀਤੀ ਜਾਂਦੀ ਸੀ, ਔਰ ਫਿਰ ਇੱਕ ਜਥੇਬੰਦੀ ਜਿਹੜਾ ਵਿਰੋਧ ਕਰ ਰਹੀ ਸੀ, ਉਹਨਾਂ ਨੇ ਉੱਥੇ ਜਾ ਕੇ ਬੁੱਚੜਾਂ ਨੂੰ ਮਾਰ ਮੁਕਾਇਆ, ਉਹਦੇ ਕੀ ਸਿੱਟ ਨਿਕਲੇ, ਕਿਉਂਕਿ ਅੰਗਰੇਜ਼ ਰਾਜ ਨੂੰ, ਅੰਗਰੇਜ਼ੀ ਸਾਮਰਾਜ ਨੂੰ, ਇਹ ਸਿੱਧਾ ਬਰਤਾਨਵੀ ਹਕੂਮਤ ਨੂੰ ਚੈਲੰਜ ਸੀ, ਉਹਦੇ ਕੀ ਸਿੱਟੇ ਨਿਕਲੇ ਉਹ ਜਾਣਦੇ। ਹਾਂਜੀ, ਕੀ ਸਿੱਟੇ ਨਿਕਲੇ ਫਿਰ? ਉਸ ਤੋਂ ਬਾਅਦ ਅੰਗਰੇਜ਼ਾਂ ਨੇ ਫਿਰ 4 ਨਾਮਧਾਰੀਆਂ ਨੂੰ, 4 ਦੀ ਬਜਾਏ 5 ਨੂੰ ਜੀ, ਇੱਕ ਨਾਮਧਾਰੀ ਨੂੰ ਉਹਨਾਂ ਨੇ ਫੜ ਕੇ ਫਾਹੇ ਟੰਗਿਆ, ਫਾਂਸੀ ਦੀ ਸਜ਼ਾ ਅੰਮ੍ਰਿਤਸਰ 'ਚ ਦਿੱਤੀ, ਉਹ 12 ਅਗਸਤ 1871 ਨੂੰ। ਇੱਥੇ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਹਾ ਸੀ 2 ਤਿਰਾਂ ਬਣ ਗਈਆਂ ਸੀ, ਲੇਕਿਨ ਨਾਮਧਾਰੀ ਅਤੇ ਸ਼ਾਂਤੀ ਦੇ ਪ੍ਰਤੀਕ ਸੀ, ਉਹ ਇਹ ਉਹਨਾਂ ਦਾ ਕਾਰਾ ਸੀ ਜੀ? ਇਹ ਉਹਨਾਂ ਦਾ ਹੀ ਸੀ। ਅੱਛਾ, ਉਹਨਾਂ ਦੇ ਵਿੱਚੋਂ ਹੀ ਸੀ, ਠੀਕ ਹੈ ਜੀ। ਉਹ ਇਹ ਨਹੀਂ ਸੀ ਕਿ ਉਹ ਇਹਨਾਂ ਦੇ ਵਿੱਚੋਂ ਨਹੀਂ ਸੀ, ਉਹ ਠੀਕ ਹੈ, ਪਰ ਉਹ ਜਿਹੜੀ ਸ਼ਾਂਤੀਪੂਰਨ ਪੂਰਵਕ ਵਿਰੋਧ ਵਾਲੀ ਗੱਲ ਚੱਲੀ ਆ ਰਹੀ ਸੀ ਨਾ, ਉਸ ਨਾਲ ਉਹ ਸਹਿਮਤ ਨਹੀਂ ਸੀ। ਉਸ ਵਿੱਚ ਵੀ ਮਤਲਬ ਹਰੇਕ ਲਹਿਰ 'ਚ ਕੁਛ ਇਹਦੇ ਤੱਤ ਖਿਆਲ ਹੈ, ਸ਼ਾਇਦ ਸ਼ਾਂਤੀ ਦੀ ਲਹਿਰ ਸੀ, ਲੇਕਿਨ ਤੱਤ ਖਿਆਲੀ ਬੰਦੇ ਸੀ। ਬਿਲਕੁਲ ਬਿਲਕੁਲ, ਠੀਕ ਹੈ ਜੀ। ਅੱਛਾ, ਇੱਕ ਗੱਲ ਜਿਹੜੀ ਇਤਿਹਾਸ 'ਚੋਂ ਹੁਣ ਆ ਕੇ ਸਾਫ਼ ਹੁੰਦੀ ਹੈ, ਕਾਫ਼ੀ ਸਾਫ਼ ਹੈ ਉਹ, ਕਿ ਬਾਬਾ ਰਾਮ ਸਿੰਘ ਉਸ ਉਹਨਾਂ ਨਾਲ ਸਹਿਮਤ ਨਹੀਂ ਸੀ, ਨਹੀਂ ਸੀ ਉਹ ਸਹਿਮਤ ਨਹੀਂ ਸੀ ਉਹਨਾਂ, ਠੀਕ ਹੈ, ਪਰ ਉਹਨਾਂ ਨੂੰ ਉਹਨਾਂ ਕੋਲ ਐਡੀ ਤਾਕਤ ਵੀ ਨਹੀਂ ਸੀ ਕਿ ਆਪਣੀ ਤਾਕਤ ਨਾਲ ਉਹਨਾਂ ਨੂੰ ਰੋਕ ਸਕਦੇ ਹੋ, ਇਹ ਵੀ ਸੰਭਵ ਨਹੀਂ ਸੀ ਜੀ। ਅੱਛਾ, ਨਤੀਜਾ ਇਹ ਨਿਕਲਿਆ ਕਿ ਇੱਕ ਨਾਮਧਾਰੀ ਨੂੰ 12 ਅਗਸਤ ਨੂੰ ਫਾਂਸੀ ਦੇ ਦਿੰਦੇ ਨੇ, ਔਰ 4 ਨਾਮਧਾਰੀਆਂ ਨੂੰ ਅੰਗਰੇਜ਼ ਅੰਮ੍ਰਿਤਸਰ 'ਚ ਰਾਮ ਬਾਗ ਦੇ ਵਿੱਚ 15 ਸਤੰਬਰ ਨੂੰ ਫਾਂਸੀ ਦਿੰਦੇ ਨੇ। ਸੋ ਇਹ ਫਾਂਸੀ ਜਾਂ ਫਾਹੇ ਲਾਉਣ ਦਾ ਮਤਲਬ, ਜਾਂ ਰਾਮ ਬਾਗ ਦੇ ਵਿੱਚ ਫਾਹੇ ਲਾਉਣ ਦਾ ਮਤਲਬ ਇਹ ਹੈ ਕਿ ਉਹ ਆਪਣਾ ਦਬਦਬਾ, ਆਪਣਾ ਡਰ ਕਾਇਮ ਕਰਨਾ ਚਾਹੁੰਦੇ ਸੀ, ਪੂਰੀ ਜਨਤਾ ਨੂੰ ਦਿਖਾਇਆ ਜਾਏ ਕਿ ਜੇ ਕੋਈ ਸਾਡੇ ਕਾਨੂੰਨ ਦੇ ਜਾਂ ਸਾਡੇ ਖਿਲਾਫ, ਜੇ ਕੋਈ ਸਾਡੇ ਪ੍ਰਬੰਧ ਦੇ ਖਿਲਾਫ ਚੱਲੇਗਾ ਤਾਂ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਫਾਂਸੀ ਟੰਗਾਂਗੇ। ਇਹ ਦਬਦਬਾ ਕਾਇਮ ਕਰਨ ਦਾ ਇਹ ਉਹਨਾਂ ਦਾ ਤਰੀਕਾ ਹੈ ਹੀ ਸੀ, ਠੀਕ ਹੈ, ਇਹ ਉਹਨਾਂ ਦਾ ਲਗਾਤਾਰ ਚੱਲਦਾ ਰਿਹਾ। ਔਰ 1857 ਤੋਂ ਬਾਅਦ ਤਾਂ ਬਹੁਤ ਸਖਤੀ ਨਾਲ ਉਹਨਾਂ ਨੇ ਬਹੁਤ ਸਖਤੀਆਂ ਵਰਤਣੀਆਂ ਸ਼ੁਰੂ ਕਰਤੀਆਂ ਸੀ ਹਿੰਦੁਸਤਾਨੀ ਜਨਤਾ ਦੇ ਉੱਤੇ ਜੀ। ਅੱਛਾ, ਉਸੇ ਸਮੇਂ 'ਚ ਉਹਨਾਂ 5 ਬੰਦਿਆਂ ਨੂੰ ਫਾਂਸੀ ਹੋ ਗਈ, ਉਸੇ ਸਮੇਂ 'ਚ 15 ਜੁਲਾਈ ਨੂੰ ਰਾਏਕੋਟ ਦੇ ਬੁੱਚੜਖਾਨੇ 'ਤੇ ਵੀ ਹਮਲਾ ਹੋ ਜਾਂਦਾ। ਅੱਛਾ, ਫਾਂਸੀ ਤੋਂ ਬਾਅਦ ਹੁੰਦਾ ਫਿਰ?
ਨਹੀਂ ਫਾਂਸੀ ਅਜੇ ਹੋਣੀ ਹੈ। ਅੱਛਾ, ਫਾਂਸੀ ਅਜੇ ਹੋਣੀ ਹੈ, ਅਜੇ ਹੋਣੀ ਹੈ, ਅਜੇ ਉਹਨਾਂ ਤੇ ਸਰਕਾਰ ਫੈਸਲਾ ਕਰ ਰਹੀ ਹੈ ਕਿ ਇਹਨਾਂ ਨੂੰ ਕੀ ਕਰਨਾ ਹੈ। ਠੀਕ ਹੈ, 15 ਜੁਲਾਈ ਨੂੰ ਹੀ, 15 ਜੁਲਾਈ 1971 ਨੂੰ ਹੀ ਰਾਏਕੋਟ ਦੇ ਬੁੱਚੜਖਾਨੇ 'ਤੇ ਫਿਰ ਹਮਲਾ ਹੋ ਜਾਂਦਾ, ਉੱਥੇ ਕੁਛ ਬੁੱਚੜ ਫਿਰ ਮਾਰੇ ਜਾਂਦੇ ਨੇ, ਔਰ ਉਹ ਜਿਹੜੇ ਹਮਲਾ ਕਰਦੇ ਨੇ ਨਾਮਧਾਰੀ, ਉਹਨਾਂ 'ਚੋਂ 3 ਬੰਦਿਆਂ ਨੂੰ ਰਾਏਕੋਟ 'ਚ ਹੀ ਫਾਂਸੀ ਦੀ ਸਜ਼ਾ ਦੇ ਦਿੰਦੀ ਹੈ ਸਰਕਾਰ। ਠੀਕ ਹੈ, ਔਰ ਉਹ 3ੋਂ ਬੰਦੇ ਭਿੱਥੋ ਪਿੰਡ ਦੇ ਸੀ। ਭਿੱਥੋ ਇੱਕ ਪਿੰਡ ਦਾ ਨਾਂ ਹੈ ਬਰਨਾਲੇ 'ਚ, ਲੈ ਚਾਓ ਪਿੰਡ। ਠੀਕ ਹੈ, ਉੱਥੋਂ ਦੇ ਸੀ। ਅੱਛਾ, 2 ਹੋਰ, ਜਿਸ ਤਰ੍ਹਾਂ ਮੈਂ ਸ਼ਾਇਦ ਤੁਹਾਨੂੰ ਪਹਿਲਾਂ ਦੱਸਿਆ ਕਿ ਕੁਛ ਸੂਬੇ ਉਹਨਾਂ ਨੇ 22 ਸੂਬੇ ਨਿਸ਼ਚਿਤ ਕੀਤੇ ਸੀ ਅਲੱਗ ਅਲੱਗ ਥਾਵਾਂ 'ਤੇ, ਉਸੇ ਰਾਏਕੋਟ ਦੇ ਕੇਸ 'ਚ ਹੀ ਇਨਵੋਲਵ ਕਰਕੇ, ਹਾਲਾਂਕਿ ਉਹ ਸ਼ਾਮਿਲ ਨਹੀਂ ਸੀ ਉਹ 2 ਸੂਬੇ, ਉਹਨਾਂ ਦੋਨਾਂ ਨੂੰ ਭੈਣੀ ਤੋਂ ਗ੍ਰਿਫਤਾਰ ਕਰਕੇ ਲੁਧਿਆਣੇ ਦੀ ਸੈਂਟਰਲ ਜੇਲ੍ਹ ਦੇ ਬਾਹਰ ਮੈਦਾਨ ਦੇ ਵਿੱਚ ਉਹਨਾਂ ਨੂੰ ਫਾਂਸੀ 'ਤੇ ਟੰਗਿਆ ਜਾਂਦਾ। ਠੀਕ ਹੈ, ਉਹ ਸ਼ਾਮਿਲ ਨਹੀਂ ਸੀ, ਪਰ ਕਿਉਂਕਿ ਦਬਦਬਾ ਕਾਇਮ ਕਰਨਾ ਸੀ ਅੰਗਰੇਜ਼ਾਂ ਨੇ ਆਪਣਾ ਸੂਬੇ, ਉਹਨਾਂ ਨੂੰ ਪਤਾ ਸੀ ਉਹਨਾਂ ਦੀ CID ਦੀ ਰਿਪੋਰਟਾਂ 'ਚ ਕਿ ਇਹਨਾਂ ਦੇ ਪ੍ਰਚਾਰ ਨੂੰ ਅੱਗੇ ਸੂਬੇ ਫੈਲਾ ਰਹੇ ਨੇ ਜੀ। ਸੂਬਾ ਇੱਕ ਗਵਰਨਰ ਦੇ ਤੌਰ 'ਤੇ ਜਿਹੜਾ ਨਿਸ਼ਚਿਤ ਕੀਤਾ ਜਾਂਦਾ ਸੀ ਬਾਬਾ ਰਾਮ ਸਿੰਘ ਵੱਲੋਂ, ਉਹ ਸੀ। ਅੱਛਾ, ਦੋਵਾਂ ਨੂੰ ਉੱਥੇ ਅਤੇ 3ਾਂ ਨੂੰ ਉੱਥੇ ਫਾਂਸੀ, ਸਾਰਾ ਕੁਛ ਹੋ ਗਿਆ। ਉਸ ਤੋਂ ਬਾਅਦ ਬਾਬਾ ਰਾਮ ਸਿੰਘ ਭੈਣੀ ਆਪਣਾ ਹੈੱਡਕੁਆਰਟਰ ਹੈ ਉਹਨਾਂ ਦਾ, ਉੱਥੇ ਹੀ ਰਹਿ ਰਹੇ ਨੇ ਜੀ। ਪਰ ਅੰਗਰੇਜ਼ਾਂ ਦੀ ਨਜ਼ਰ, ਚੌਕੀ ਪੁਲਿਸ ਦੀ ਬੈਠੀ ਹੈ ਜੀ, ਉਹਨਾਂ ਦੀ ਨਜ਼ਰ ਹੋਰ ਵੀ ਸਖਤ ਹੋ ਜਾਂਦੀ ਹੈ ਉਹਦੇ 'ਤੇ। ਉੱਥੇ ਬਹੁਤ ਸਾਰੇ ਲੋਕਾਂ ਨੂੰ ਉੱਥੇ ਆਉਣ ਨਹੀਂ ਦਿੰਦੇ, ਜਾਂ ਉਸ ਡੇਰੇ 'ਚ ਬਹੁਤ ਸਾਰਾ ਇਕੱਠ ਨਹੀਂ ਹੋਣ ਦਿੰਦੇ, ਜਾਂ ਬਾਬਾ ਰਾਮ ਸਿੰਘ ਨੂੰ ਵੀ ਬਹੁਤ ਦੂਰ ਦੁਰਾਡੀਆਂ ਥਾਵਾਂ 'ਤੇ ਜਾਣ ਤੋਂ ਮਨਾ ਕਰਦੇ ਨੇ। ਇਸ ਤਰ੍ਹਾਂ ਦੀ ਉਹਨਾਂ ਦੀ ਨਜ਼ਰ ਉਸ ਵੇਲੇ ਅੰਗਰੇਜ਼ਾਂ ਦੀ ਬਾਬਾ ਰਾਮ ਸਿੰਘ 'ਤੇ, ਹਾਲਾਂਕਿ ਅੰਗਰੇਜ਼ ਜਾਣਦੇ ਸੀ ਇਸ ਗੱਲ ਨੂੰ ਕਿ ਇਸ ਵਾਇਲੈਂਸ ਦੇ ਪਿੱਛੇ ਬਾਬਾ ਰਾਮ ਸਿੰਘ ਦਾ ਹੱਥ ਨਹੀਂ ਹੈ, ਔਰ ਬਾਬਾ ਰਾਮ ਸਿੰਘ ਇਸ ਨਾਲ ਸਹਿਮਤ ਵੀ ਨਹੀਂ ਹੈ। ਠੀਕ ਹੈ, ਇਹਨਾਂ ਹੀ ਘਟਨਾਵਾਂ ਚੱਲਦਿਆਂ ਚੱਲਦਿਆਂ ਫਿਰ ਇੱਕ ਇਕੱਠ ਉਸੇ ਖੋਟੇ ਪਿੰਡ 'ਚ ਹੀ ਹੁੰਦਾ ਹੈ, ਨਾ ਫਿਰ ਇੱਕ ਇਕੱਠ ਭੈਣੀ ਹੁੰਦਾ। ਠੀਕ, ਮਾਘੀ ਨੂੰ ਉਹ ਇਕੱਠ ਹੁੰਦਾ ਹੈ, ਮਾਘੀ 12-13 ਜਨਵਰੀ 1872 ਦੀ ਗੱਲ ਜੀ। ਉੱਥੇ ਫਿਰ ਇੱਕ ਗਰੁੱਪ ਉਸ ਡੇਰੇ ਦੇ ਵਿੱਚ ਬਾਬਾ ਰਾਮ ਸਿੰਘ ਦੀ ਹਾਜ਼ਰੀ ਦੇ ਵਿੱਚ ਇੱਕ ਗਰੁੱਪ ਕਹਿੰਦਾ ਕਿ ਨਾ ਤਾਂ ਆਪਣੇ ਕੋਲ ਪੈਸਾ ਆਪਣਾ ਇਹ ਸਾਰੀ ਸੰਸਥਾ ਨੂੰ ਚਲਾਉਣ ਲਈ ਜੀ, ਨਾ ਆਪਣੇ ਕੋਲ ਹਥਿਆਰ ਨੇ ਜੀ, ਅਤੇ ਨਾ ਆਪਣੇ ਕੋਲ ਜਿਹੜਾ ਆਪਾਂ ਵਿਰੋਧ ਕੀਤਾ ਸੀ ਅੰਗਰੇਜ਼ਾਂ ਦਾ ਉਹਦੇ ਨਾਲ ਉਹਨਾਂ ਨੇ ਆਪਾਂ ਨੂੰ ਫਾਹੀ ਟੰਗਤਾ ਵੀ, ਆਪਣੀ ਤਾਂ ਗੱਲ ਕੋਈ ਹੈ ਹੀ ਨਹੀਂ, ਬਣਦੀ ਨਹੀਂ। ਉੱਥੋਂ ਫਿਰ ਇੱਕ ਗਰੁੱਪ ਉਹਨਾਂ ਤੋਂ ਬਗਾਵਤ ਕਰਕੇ ਨਿਕਲਦਾ। ਠੀਕ ਹੈ, ਔਰ ਉਹ ਗਰੁੱਪ ਸਭ ਤੋਂ ਪਹਿਲਾਂ ਹਥਿਆਰ ਹੈ ਨਹੀਂ ਸੀ ਉਹਨਾਂ ਕੋਲ ਜੀ, ਉਹ ਉੱਥੋਂ ਧਾਰ ਕੇ ਇਹ ਨਿਕਲਦੇ ਨੇ ਕਿ ਰਿਆਸਤ ਮਲੇਰਕੋਟਲਾ ਦੇ ਖਜ਼ਾਨੇ ਨੂੰ ਲੁੱਟਿਆ ਜਾਏ। ਠੀਕ ਹੈ, ਔਰ ਉੱਥੇ ਜਿਹੜੇ ਬੁੱਚੜ ਨੇ ਉਹਨਾਂ ਨੂੰ ਵੀ ਮਾਰਿਆ ਜਾਏ, ਪਰ ਇਹ ਕੰਮ ਹੁਣ ਡੰਡੇ ਸੋਟੇ ਨਾਲ ਤਾਂ ਹੋ ਨਹੀਂ ਸਕਦਾ, ਉਹਨਾਂ ਨੂੰ ਹਥਿਆਰ ਚਾਹੀਦੇ ਸੀ, ਕਿਉਂਕਿ ਰਿਆਸਤ ਦੀ ਇੱਕ ਫੌਜ ਹੈ, ਰਿਆਸਤ ਦੀ ਇੱਕ ਪੁਲਿਸ ਹੈ, ਰਿਆਸਤ ਕੋਲ ਆਪਣੇ ਹਥਿਆਰ ਨੇ ਜੀ, ਉਹ ਸਾਰਾ ਕੁਛ ਉਹਨਾਂ ਦਾ ਮੁਕਾਬਲਾ ਕਰਨ ਲਈ ਕੀ ਹੈ। ਮਲੌਦ ਦੇ ਇੱਕ ਬਹੁਤ ਵੱਡੇ ਸਰਦਾਰ ਸੀ ਜਿਹਨਾਂ ਕੋਲ ਇਹ ਹਥਿਆਰਾਂ ਦਾ ਭੰਡਾਰ ਹੁੰਦਾ ਸੀ ਜੀ, ਉਸ ਵੇਲੇ ਜਿਹੜੇ ਬਹੁਤ ਵੱਡੇ ਜਿਹਨਾਂ ਨੂੰ ਅੰਗਰੇਜ਼ਾਂ ਨੇ ਪ੍ਰੋਟੈਕਸ਼ਨ ਦਿੱਤੀ ਵੀ ਸੀ ਬਾਕਾਇਦਾ ਤੌਰ 'ਤੇ, ਉਹਨਾਂ ਨੂੰ ਹਥਿਆਰ ਵੀ ਦਿੱਤੇ ਵੀ ਸੀ ਬਹੁਤ ਜ਼ਿਆਦਾ, ਵੀ ਤੁਸੀਂ ਸਾਡਾ ਦਬਦਬਾ ਉਹਨਾਂ ਰਾਹੀਂ ਸਮਾਜ ਦੇ ਵਿੱਚ ਆਪਣਾ ਦਬਦਬਾ ਅੰਗਰੇਜ਼ ਕਾਇਮ ਕਰਦੇ ਸੀ ਜੀ। ਸਭ ਤੋਂ ਪਹਿਲਾਂ ਤਾਂ ਉਹ ਮਲੌਦ 'ਚ ਹਥਿਆਰ ਲੁੱਟਦੇ ਨੇ ਮਲੌਦ ਦੇ ਸਰਦਾਰ ਤੋਂ। ਠੀਕ, ਔਰ ਉਸ ਝੜਪ ਦੇ ਵਿੱਚ ਉੱਥੇ ਕੁਛ ਮਾਰੇ ਵੀ ਜਾਂਦੇ ਨੇ ਜੀ, ਪਰ ਉੱਥੋਂ ਹਥਿਆਰ ਉਹ ਲੁੱਟ ਲੈਂਦੇ ਨੇ, ਹਥਿਆਰ ਲੁੱਟ ਕੇ ਫਿਰ ਉਹ ਜਾ ਕੇ ਹਮਲਾ ਕਰਦੇ ਨੇ ਮਲੇਰਕੋਟਲੇ 'ਚ ਜੀ। ਮਲੇਰਕੋਟਲੇ ਦਾ ਖਜ਼ਾਨਾ ਲੁੱਟਣ ਦਾ ਯਤਨ ਕਰਦੇ ਨੇ, ਪਰ ਉਸ 'ਚ ਵੀ ਖਜ਼ਾਨਾ ਲੁੱਟਣ 'ਚ ਕਾਮਯਾਬ ਨਹੀਂ ਹੁੰਦੇ ਉਹ। ਉੱਥੇ ਉਸ ਝੜਪ 'ਚ ਵੀ ਕੁਛ ਨਾਮਧਾਰੀ ਮਾਰੇ ਜਾਂਦੇ ਨੇ, ਮਲੌਦ ਔਰ ਮਲੇਰਕੋਟਲਾ ਦੋਨਾਂ ਨੂੰ ਮਿਲਾ ਕੇ 8 ਨਾਮਧਾਰੀਆਂ ਦੀ ਇਹਨਾਂ ਝੜਪਾਂ ਦੇ ਵਿੱਚ ਮ੍ਰਿਤਿਊ ਹੋ ਜਾਂਦੀ ਹੈ ਜੀ। ਇਸ ਤੋਂ ਬਾਅਦ ਫਿਰ ਅੱਗੇ ਕੀ ਹੁੰਦਾ ਹੈ ਉਹ ਵੀ ਤੁਹਾਡੇ ਕੋਲ ਜਾਣਦੇ, ਲੇਕਿਨ ਸਮਾਂ ਜੀ ਫਿਰ ਇੱਕ ਵਕਫੇ ਦਾ ਹੋ ਗਿਆ। ਸੋ ਇਸ ਵਕਫੇ ਤੋਂ ਬਾਅਦ ਅਗਲੀ ਜਾਣਕਾਰੀ ਜਿਹੜੀ ਆ ਉਹ ਰਾਮ ਸਿੰਘ ਜੀ ਹੁਣਾਂ ਕੋਲ ਲੈਂਦੇ ਹਾਂ, ਅਤੇ ਉਡੀਕ ਰੱਖਣਾ।
इस वक्फे तो पहला असी तुहानू दस रहे सी कि किवें नामधारी लहर ने जिहड़ा जोर फड़िया ते उहदे विच वी कुछ गर्म ख्याली जिहड़े सीगे उहनां ने किवें लहर तो बाहर जाके कुछ कारवाइयां कीतियां, अंग्रेज़ां ने फिर उन्होंने फांसी के उपर जिहड़ा जी लटकाया। अगे जाके फिर नामधारी लहर दीआं किहड़ियां किहड़ियां कारवाइयां जिहड़ियां हुंदियां ने जी आज़ादी की जिहड़ी इस लड़ाई दे विच, उह जाणदे राम सिंह जी होणा कोलों जी। हाँ जी, मलेरकोटले की झड़प तो बाद मलेरकोटला रियासत की सहायता लई पटियाला और नाभा की पुलिस भी उत्थे आउंदी है जी, और वो पुलिस की सहायता नाल आखिर जिन्ने नामधारी, एक बहुत वड्डा ग्रुप सी नामधारियों का, बहुत वड्डा ग्रुप सी, ठीक है, जिहदे च औरतां भी शामिल सी जी, उन्होंने गिरफ्तार कर लिया जाता। ठीक है, उन्होंने गिरफ़्तार करन तो बाद लुधियाने का डिप्टी कमिश्नर मिस्टर एल कॉवन ये जाता है उत्थे कि उन्होंने गिरफ़्तारी तो बाद मौके ते ही की सजा देनी है, की उन्होंने सलूक किया जाएगा, अंग्रेज अफसर इसका फैसला किया जाए। अंग्रेज़ अफसर सी लुधियाना का डिप्टी कमिश्नर। ठीक है, ये उत्थे जाता है तो वो सारे बंदे गिरफ़्तार किए हाजिर ने, तो उन्होंने पुछगिछ या सारी घटना जानने तो बाद, क्योंकि पहला वो अमृतसर वाली घटना हो चुकी है, रायकोट वाली घटना हो चुकी है, और लुधियाने दो बंदे नू फांसी दिती जा चुकी है, अंग्रेज़ सरकार डिप्टी कमिश्नर और सारे वाकफ ने ये सारे इन्हां लड़ीवार घटनावां तो जी। और उस तो बाद फिर वो की करता है कि 17 जनवरी 49 कूकियां नू, 49 नामधारियों नू तोपा नाल उड़ा दिंदा। उही कमिश्नर जिहड़ा जी, उही कमिश्नर, वो कमिश्नर अपनी अखां दे सामने, अपने होर अफसरां दी अखां दे सामने मैदान दे विच कले कले नू तोप दे अगे खड़े करदा ते उन्हां नू उड़ा दिंदा। ये अनमनुखी जिहड़ा विहार सी अंग्रेज़ां दे कानून दे विच वाजिब सी, जिदा उस शायद वाजिब तो नहीं कानून च कहा जा सकता, पर उसनू रिवोल्ट के तौर पर ही लै रहे थे अंग्रेज। ठीक है, जिवें 1857 का रिवोल्ट सी ना, इस तरह का रिवोल्ट है भी इस रिवोल्ट नू जिन्ना सख्ती नाल दबाया जाए, या हर सरकार की ही यह नीति हुंदी है कि किसी भी रिवोल्ट नू बहुत सख्ती नाल दबाओ, उस सख्ती करन दा उन्हां नू सज़ा देना ही नहीं उन्हां दा मकसद हुंदा, होर लोकां नू भी चार कन्न हो जाण ये दसना भी उन्हों का मकसद होता है। ठीक है, खैर उन्होंने 49 बंद तोपा के अगे बन के अड़ा जी, तोपा के अगे बन के। अच्छा, वेद एक बड़ी हटके उन्होंने जज्बे की दात देनी बनती है, या कि कमाल का जज्बा सी, एक बच्चा है जिसकी उम्र उस वे बहुत छोटी है, 12-13 साल का बच्चा, ठीक, बिशन सिंह उसका नाम है। डिप्टी कमिश्नर कॉवन की वाइफ और मिसिज भी उस दे नाल बैठी है, वो कहती है भी इस छोटे बच्चे नू छड़ दिओ, छड़ दिओ ना पटो। तो कॉवन कहता ठीक है, इस नू छड़ दिंदे आ, छोटा है, बहुत छोटा बच्चा है, पर उन्हूं कहता भी ये गल कहे भी मैं नामधारी नहीं हाँ, तो मैं इन्हां दी संस्था नू छड़दा, मैं नामधारी होण तो इनकार करदा। तो दूर है बच्चा, वो खड़ा, वह कहता भी मैं ये गल कह दिना, पर मैं कहता तेरे कन्न चा के मैं ये गल कहनी है। आखिर वो कावन के नेड़े आ जाता है। ठीक, कावन के नेड़े आके उस वे वो अंग्रेज़ अफसर, अंग्रेज़ अफसर बड़ी बड़ी खुले दाड़े रखते सी। ठीक है, उस कावन का भी खुला दाड़ा सी। ठीक है, वह दोनों हथा नाल उसकी दाड़ी फड़ लैंदा। ठीक है, दोनों हथा नाल छड़दा नहीं, वो छड़वाउण दा यतन करदे ने, जिहड़े होर उहदे ADC सहायक DC दे उत्ते ने, नहीं छड़दा। आखिर उस दे हथ वढ के फिर उसकी दाड़ी उस तो छड़वाउंदे ने, ते उसे मौके ते ही उस दा सिर कलम कर दिता जांदा तलवार नाल। ठीक, इस घटना तो बाद दूजे दिन फिर 18 जनवरी 16 कूकियां नू फिर उस तरीके नाल फांसी दिती जांदी है तोपां नाल जी। उन्हां चों इक वरियाम सिंह नां दा जी, ये बड़े
ਜਜ਼ਬੇ ਦੀ ਗੱਲ ਹੈ, ਇਹ ਉਸ ਵੇਲੇ ਦੀ ਭਾਵਨਾ ਤੁਹਾਨੂੰ ਸਾਫ਼ ਨਜ਼ਰ ਆਏਗੀ ਇਹਨਾਂ ਘਟਨਾਵਾਂ ਤੋਂ, ਛੋਟੀਆਂ ਛੋਟੀਆਂ ਤੋਂ ਜੀ। ਅਸਲ 'ਚ ਵਰਿਆਨ ਸਿੰਘ ਮਹਾਰਾਜਾ ਪਟਿਆਲਾ ਦਾ ਕਿਤਨ ਕਿਤੇ ਦੂਰੋਂ ਪਾਰੋਂ ਕੋਈ ਛੋਟਾ ਮੋਟਾ ਰਿਸ਼ਤੇਦਾਰ ਸੀ। ਠੀਕ ਹੈ। ਇਸ ਗੱਲ ਨੂੰ ਕਾਵਨ ਧਿਆਨ 'ਚ ਰੱਖ ਰਿਹਾ ਸੀ ਕਿਉਂਕਿ ਪਟਿਆਲਾ ਦੀ ਪੁਲਿਸ ਨੇ ਹੀ ਉਹ ਸਾਰੇ ਗ੍ਰਿਫਤਾਰ ਕਰਕੇ ਦਿੱਤੇ ਸੀ। ਔਰ ਕਮਾਲ ਇਹ ਹੈ ਕਿ ਪਟਿਆਲਾ ਦੀ ਪੁਲਿਸ 750 ਬੰਦੇ ਪਟਿਆਲਾ ਔਰ ਨਾਭਾ ਰਿਆਸਤ ਦੇ ਪੁਲਿਸ ਦੇ ਇਹ ਸਾਰੀ ਕਾਰਵਾਈ ਦੇ ਵਿੱਚ ਸ਼ਾਮਲ ਸੀ। ਠੀਕ ਹੈ। ਔਰ 9 ਤੋਪਾਂ ਉਹ ਵੀ ਪਟਿਆਲਾ ਔਰ ਨਾਭਾ ਰਿਆਸਤਾਂ 'ਚੋਂ ਆਈਆਂ ਸੀ ਜਿਹਨਾਂ ਨਾਲ ਉਡਾਏ ਜਾ ਰਹੇ ਸੀ। ਇਹ ਸਾਰੀ ਗੱਲ ਨੂੰ ਧਿਆਨ 'ਚ ਰੱਖ ਕੇ ਉਹ ਕਾਵਨ ਕਹਿੰਦਾ ਵੀ ਇਸ ਬੰਦੇ ਨੂੰ ਛੱਡਤਾ ਜਾਏ। ਹੁਣ ਉਹ ਛੱਡਣ ਦਾ ਬਹਾਨਾ ਕੀ ਲਾਉਂਦੇ ਨੇ? ਉਹ ਬਹਾਨਾ ਇਹ ਲਾਉਂਦੇ ਨੇ ਕਿ ਉਹ ਸੀ ਵੀ ਮਧਰੇ ਕਰਦਾ, ਛੋਟੇ ਕਰਦਾ, ਕਿ ਵੀ ਇਹ ਛੋਟਾ ਕਰਦਾ, ਇਹਦਾ ਇਹ ਤੋਪ ਦੇ ਮੂੰਹ ਦੇ ਸਾਹਮਣੇ ਨਹੀਂ ਆ ਰਿਹਾ, ਇਹਨੂੰ ਛੱਡ ਦਿਓ। ਪਰ ਉਹ ਕਹਿੰਦਾ ਨਹੀਂ, ਮੈਨੂੰ ਕਿਉਂ ਛੱਡ ਰਹੇ ਹੋ? ਕਿ ਵੀ ਤੇਰੇ ਤੂੰ ਤੋਪ ਦੇ ਸਾਹਮਣੇ ਨਹੀਂ ਆ ਰਿਹਾ, ਤੇਰਾ ਕੱਦ ਛੋਟਾ। ਆਖ ਰੋ ਮਤਲਬ ਮਿੱਟੀ ਦੇ ਢੇਲੇ ਚੱਕ ਕੇ ਲਿਆਉਂਦਾ, ਡਲੇ ਚੁੱਕ ਲਿਆਉਂਦਾ ਵੱਡੇ ਵੱਡੇ, ਉਹ ਥੱਲੇ ਰੱਖ ਕੇ ਉੱਚਾ ਕਰਕੇ ਉਹਨਾਂ 'ਤੇ ਖੜਾ ਹੋ ਜਾਂਦਾ, ਕਹਿੰਦਾ ਹੁਣ ਤਾਂ ਮੈਂ ਬਰਾਬਰ ਹਾਂ। ਉਹ ਸਥਿਤੀ ਅਜਿਹੀ ਪੈਦਾ ਕਰ ਦਿੰਦਾ ਕਿ ਆਖਰ ਕਾਵਨ ਨੂੰ ਉਸ ਨੂੰ ਵੀ ਤੋਪ ਨਾਲ ਉਡਾਉਣਾ ਪੈਂਦਾ। ਠੀਕ। ਇਹ ਸਿੰਪਲੀ ਇਹ ਘਟਨਾਵਾਂ, ਉਸ ਛੋਟੇ ਬੱਚੇ ਦਾ ਮਾਰਿਆ ਜਾਣਾ ਔਰ ਇਸ ਦਾ ਤੋਪ ਦੇ ਬਰਾਬਰ ਹੋ ਕੇ ਮਾਰਿਆ ਜਾਣਾ, ਇਹ ਉਹਨਾਂ ਦੇ ਅੰਦਰਲੇ ਜਜ਼ਬੇ ਨੂੰ ਦਿਖਾਉਂਦਾ ਹੈ ਕਿ ਕਿੰਨਾ ਜਜ਼ਬਾ ਸੀ, ਕੁਰਬਾਨੀ ਲਈ ਉਹ ਕਿੱਥੋਂ ਤੱਕ ਤਿਆਰ ਸੀ। ਔਰ ਇਸ ਸਾਰੇ ਪ੍ਰਬੰਧ ਨੂੰ, ਉਸ ਵੇਲੇ ਦੇ ਅੰਗਰੇਜ਼ ਪ੍ਰਬੰਧ ਨੂੰ, ਉਹ ਹਰ ਤਰੀਕੇ ਨਾਲ ਇੱਥੋਂ ਉਖਾੜਨਾ ਚਾਹੁੰਦੇ ਸੀ, ਆਪਣੀ ਜਾਨ ਨੂੰ ਤਲੀ 'ਤੇ ਧਰ ਕੇ। ਆਪਣੀ ਜਾਨ ਦੀ ਉਹਨਾਂ ਨੂੰ ਪਰਵਾਹ ਨਹੀਂ ਸੀ। ਮੈਂ ਸੱਚਮੁੱਚ ਤੁਹਾਡੀ ਗੱਲਾਂ ਸੁਣ ਰਿਹਾ ਔਰ ਕਿੰਨਾ ਸੱਚਮੁੱਚ ਜਜ਼ਬਾ ਸੀ ਉਹਨਾਂ ਦੇ ਵਿੱਚ ਔਰ ਕਿੰਨੇ ਅਣਮਨੁੱਖੀ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਜੀ ਤੋਪਾਂ ਅੱਗੇ ਬੰਨ ਕੇ ਉਡਾਇਆ ਗਿਆ। ਦਿਲ ਹਲੂਨਵਾ ਜਿਹੜਾ ਇਹ ਬਰਤਾਂਤ ਆ। ਅੱਗੇ ਇਹਦੀਆਂ ਮੇਰੇ ਖਿਆਲ ਨਾਲ ਅੱਗੇ ਕਾਫੀ ਕੁਛ ਜਾਣਨ ਵਾਲਾ ਜੀ ਹੋਰ ਵੀ ਹੈਗਾ, ਲੇਕਿਨ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਉਸ ਸਮਾਂ 'ਚ ਸਮਾਪਤ ਹੋ ਗਿਆ। ਅਗਲੇ ਪ੍ਰੋਗਰਾਮ ਦੇ ਵਿੱਚ ਜਿਹੜਾ ਬਾਕੀ ਨਾਮਧਾਰੀ ਲਹਿਰ ਦਾ ਜਿਹੜਾ ਬਾਅਦ ਵਿੱਚ ਅਖੀਰ ਹੈ ਜਾਂ ਜਿਹੜਾ ਪਤਨ ਹੁੰਦਾ ਉਹਦੇ ਬਾਰੇ ਵੀ ਤੁਹਾਡੇ ਕੋਲ ਜਾਣਾਂਗੇ। ਸੋ ਤੁਸੀਂ ਇਹ ਤੁਹਾਡਾ ਧੰਨਵਾਦ ਜੀ। ਸੋ ਤੁਸੀਂ ਜਾਣਿਆ ਕਿ ਕਿਵੇਂ ਨਾਮਧਾਰੀ ਲਹਿਰ ਦਾ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ, ਪੰਜਾਬ ਦੇ ਵਿੱਚ ਕਿਵੇਂ ਉਹਨਾਂ ਨੇ ਸਿਰ ਤੋੜੇ ਯਤਨ ਕੀਤੇ, ਕਿਸ ਤਰੀਕੇ ਨਾਲ ਉਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ਼ ਜਿਹੜੀ ਲੜਾਈ ਲੜੀ, ਜਿਹੜਾ ਪਤਨ ਹੁੰਦਾ ਹੈ ਨਾਮਧਾਰੀ ਲਹਿਰ ਦਾ ਉਹ ਕਿਵੇਂ ਹੁੰਦਾ ਹੈ, ਅਗਲੇ ਐਪੀਸੋਡ ਦੇ ਵਿੱਚ, ਅਗਲੇ ਪ੍ਰੋਗਰਾਮ ਦੇ ਵਿੱਚ ਜਾਣਾਂਗੇ, ਕਿਉਂਕਿ ਹੁਣ ਪ੍ਰੋਗਰਾਮ ਦਾ ਸਮਾਂ ਸਮਾਪਤ ਹੈ। ਅਗਲੇ ਪ੍ਰੋਗਰਾਮ ਦੇ ਵਿੱਚ ਮਿਲਦੇ ਹਾਂ। ਤਦ ਤੱਕ ਤਾਂ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ ਤੁਹਾਡੇ ਲਈ। ਆਪਣੇ ਫੇਵਰਿਟ ਸ਼ੋਅ ਦੇਖਣ ਲਈ ਹੋਵੇਗੀ ਭੱਜ ਨੱਠ, ਕਿਉਂਕਿ ਬ੍ਰਿਟ ਏਸ਼ੀਆ ਤੇ ਪ੍ਰਾਈਮ ਏਸ਼ੀਆ ਨੇ ਮਿਲਾ ਲਏ ਨੇ ਹੱਥ। ਹਰ ਰੋਜ਼ ਦੇਖੋ ਪ੍ਰਾਈਮ ਏਸ਼ੀਆ ਟੀਵੀ ਦੇ ਹਿੱਟ ਸ਼ੋਅਜ਼ ਹੁਣ ਬ੍ਰਿਟ ਏਸ਼ੀਆ ਟੀਵੀ ਤੇ। ਦੇਸ਼ ਦੁਨੀਆ ਦੀਆਂ ਖਬਰਾਂ ਲਈ ਪ੍ਰਾਈਮ ਨਿਊਜ਼ ਸਵੇਰੇ 7 ਵਜੇ, ਪ੍ਰਾਈਮ ਵੁਮਨ ਬੇਸਡ ਔਨ ਵੁਮਨਸ ਇਸ਼ੂਜ਼ ਸਵੇਰੇ 7:30 ਵਜੇ, ਕਲਚਰਲ ਸ਼ੋਅ ਵਿਦ ਮਿਊਜ਼ਿਕ ਪ੍ਰਾਈਮ ਜ਼ਿੰਦਗੀ ਸਵੇਰੇ 8 ਵਜੇ, ਰਿਲੀਜੀਅਸ ਇਸ਼ੂਜ਼ ਲਈ ਪ੍ਰਾਈਮ ਚਰਚਾ ਤੇ ਐਂਟਰਟੇਨਮੈਂਟ ਲਈ ਪ੍ਰਾਈਮ ਟਾਈਮ ਸਵੇਰੇ 9 ਵਜੇ, ਬੇਸਡ ਔਨ ਡੇਲੀ ਕਰੰਟ ਪੋਲੀਟੀਕਲ ਇਸ਼ੂਜ਼ ਪ੍ਰਾਈਮ ਫੋਕਸ, ਸ਼ਾਮ 5 ਵਜੇ ਜੱਜ ਦਾ ਵਿਚਾਰ, ਮਿਊਜ਼ੀਕਲ ਕਾਮੇਡੀ ਸ਼ੋਅ ਐਂਡ ਇੰਟਰਵਿਊਜ਼ ਵਿਦ ਪੰਜਾਬੀ ਸਟਾਰਸ, ਸ਼ਾਮ 6 ਵਜੇ ਬੇਤੜਕ ਤੇ ਪੱਖਪਾਤ ਰਹਿਤ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਸ਼ੋਅ ਪ੍ਰਾਈਮ ਡਿਸਕਸ਼ਨ, ਦੇਖੋ ਸ਼ਾਮ 7 ਵਜੇ ਤੇ ਕੀ ਰਿਹਾ ਅਖਬਾਰਾਂ ਦੀਆਂ ਸੁਰਖੀਆਂ 'ਚ, ਦੱਸਣਗੇ ਸਵਰਨ ਟੈਣਾ ਖਬਰ ਦੀ ਖਬਰ, ਸ਼ਾਮ 7:30 ਵਜੇ। ਸੋ ਪੰਜਾਹ ਦੇ ਕਰੀਬ ਦੇਸ਼ਾਂ 'ਚ ਵਸਦੇ ਪੰਜਾਬੀਆਂ ਦੇ ਟੀਵੀ ਸੈੱਟਸ ਤੇ ਸਕਾਈ ਟੀਵੀ ਚੈਨਲ 743, ਵਰਜਨ ਟੀਵੀ ਚੈਨਲ 840, ਪ੍ਰੀਵਿਊ ਚੈਨਲ ਨੰਬਰ 264 ਤੇ। ਬ੍ਰਿਟਿਸ਼ ਏਸ਼ੀਆ ਟੀਵੀ ਹੈ ਜਿੱਥੇ, ਪ੍ਰਾਈਮ ਏਸ਼ੀਆ ਟੀਵੀ ਹੈ ਉੱਥੇ।